अस्सलाम वालेकुम नादरीन, तुसी देख रहे हैं सिटी 42। नादरीन मैं सजाद जानी थे, मेरे नाल सोनी, फैसल, फरीद, गरीब सारे। नादरीन एक होर गल के असी है, जो तो प्रोग्राम करते हैं तो कोई स्क्रिप्ट नहीं होंदा, कोई गलबात नहीं होंदी, तो साढ़े को कित अनजाने दे विच कोई ऐसी गल मूँह साढ़े निकल जाती है, तो सानू कोई माफ़ कर दिया करो। ये बिल्कुल नहीं होंदा कि असी उन्हों समझ दें कि यार चलो कोई नहीं करती, तो फिर कि नहीं, और असं नैक्सट वास्ते सोचते हैं कि नैक्सट इस तरह की कोई गल ना हो, किसी की भी कोई दिल आजारी हो, कोई किसी को दुख होया साड़ी गल तो वो सारे को मादरत साड़ी। तो बोर्ड के इम्तिहान से उन्होंने कहा जी नथी, बोर्ड के इम्तिहान उन्होंने कहा कि नहीं होने छेती बोर्ड वे बीबा ओहो हो हाँ नहीं तो मैं फेल हो गई। बोर्ड के इम्तिहान कैंसल हो तरीक के हो गए कि नहीं? अगो फिर लिंक कट कट के गल करी जाते, बोर्ड के इम्तिहान होंगे, बोर्ड का दरख्त करके अगो इन्होंने निम दे पिपल दे अंब दे बोर्ड मतलब के बोर्ड। अच्छा बोर्ड जिंदा के बिजली दा बोर्ड नहीं चिड़ी दा बोर्ड। अच्छा चिड़ी दा बोर्ड जिदा साइन बोर्ड नहीं होता वो बोर्ड यार नहीं पायल बोर्ड मास्टर ने ऐनक नहीं लाई इस तो फेल हो गया, फिक्के भाने दस रहे बोर्ड के पेपर देन गया तो फेल हो गया। घर ने पूछा फेल क्या है, कहता उत्थे रोशनदान ही नहीं सी है। बोर्ड के पेपर देन गया क्या रहा है कड़ी गल अपना ये भी बोर्ड के पेपर देन गया तो आप कहता फेल का तो है, कहता अगला मुंडा ही नहीं सी आया। अच्छा बोर्ड के पेपर देन गया तो फेल हो गया, घर ने पूछा फेल क्यों हो गया, कहता मास्टर ने जराबा नहीं सी पाईया। यार बस कर दे तू केड़ी दलील दे जाना यार, तू ये भी पेपर देन गया तो आप कहता फेल का तो आप कहता हो किताब तो मैं घर ही भूल गया। हां मिठा भी पेपर दे के आया ते अब्बा कहना माशाल्लाह मेरे पुत ने ना 600 नंबर ले, कहना अब्बा जी जान दियो 800 नंबर ले, कहना पुत मजाक नहीं करी दा, कहना अब्बा शुरू किने कीता। आओ भाई फरीद भी ना बोर्ड के पेपर देख के रिजल्ट लेके घर आया ना, तेरा अब्बा कहना यार मेरे मुंडे ने माशाल्लाह 800 नंबर ले, कहना ओहो अब्बू ते गुआंढी दे मुंडे दी रिपोर्ट आ। इहने अब्बू नूं ते भाई नूं पता ही नहीं सी फेल की हुंदा पास की हुंदा, इह फेल होके घर गया ते अब्बू ने ते दिन रख दे। पेपर देने के नाल अपने भरा नूं लै गया, पेपर ओहदा भरा लिखण डिया, थोड़ी देर बाद फड़िया गया, भला किदां इक भाई नूं कहिंदा ध्यान नाल मेरे ते चार रोड दी अन्ना सी ना, ते हुण दस भी नहीं रिहा भी मैं अन्ना वा, ते ओह जा कौण कहिंदा ਤੁਸੀਂ ਚਾਹ ਪੀ ਰਹੇ ਆ ਤੇ ਮੈਂ ਅੰਨਾ ਵਾਂ ਤੇ ਜੇ ਤੁਹਾਡੇ ਤੇ ਡੁੱਲ ਗਈ ਤੇ ਮੈਨੂੰ ਤੇ ਪਤਾ ਨਹੀਂ ਲੱਗਣਾ। ਨਹੀਂ ਉਹ ਮਾਸਟਰ ਨੇ ਕਿਹਾ ਨਾ ਜ਼ਿਆਦਾ ਗੱਲ ਇਹਦਾ ਥੋੜਾ ਧਿਆਨ ਕਰਨਾ ਕਿਉਂਕਿ ਮੈਂ ਤੇ ਅੰਨਾ ਵਾਂ। ਉਹ ਮਾਸਟਰ ਨੇ ਕਿਹਾ ਵੀ ਚੱਲ ਯਾਰ ਅੰਨਾ ਵਾਂ ਨੂੰ ਜ਼ਿਆਦਾ ਪੁੱਛ ਲਿਓ, ਕਹਿੰਦਾ ਬੇਟੇ ਚਾਹ ਪੀਣੀ, ਕਹਿੰਦੇ ਚਾਹ ਵੀ ਪੀ ਲਾਂਗੇ ਔਰ ਬਿਸਕੁਟ ਤੇ ਉਰੇ ਕਰੋ। ਟੀਚਰ ਨੇ ਤਾਂ ਪੁੱਛਦਾ ਤੇਰਾ ਭਰਾ ਅੰਨਾ ਵਾਂ ਤੇ ਕੀ ਕਰਦਾ, ਕਹਿੰਦਾ ਜਹਾਜ਼ ਚਲਾਉਂਦਾ। ਉਹ ਅੰਨਾ ਹੋ ਕੇ ਜਹਾਜ਼ ਕਿਵੇਂ ਚਲਾਉਂਦਾ, ਕਹਿੰਦਾ ਉੱਤੇ ਕਿਹੜਾ ਸੜਕਾਂ ਹੁੰਦੀਆਂ ਲਈ ਫਿਰਦਾ ਕਦੇ ਯਾਰ ਕਦੇ ਯਾਰ ਉਹਨੇ ਕਿਹੜਾ ਵੱਜਣਾ ਕਿਤੇ। ਹਾਂ ਪੇਪਰ ਦੇਣ ਗਿਆ ਤੇ ਫੇਲ ਹੋ ਗਿਆ, ਘਰਦਿਆਂ ਨੇ ਕਿਹਾ ਤੂੰ ਫੇਲ ਕਿਉਂ ਹੋ ਗਿਆ, ਕਹਿੰਦਾ ਮਾਸਟਰ ਨੇ ਮੋਟਰਸਾਈਕਲ ਡਬਲ ਸਟੈਂਡ ਤੇ ਲਾਈ ਸੀ।
ਇਹ ਵੀ ਪੇਪਰ ਦੇਣ ਗਿਆ ਤਾਂ ਤੂੰ ਫੇਲ ਕਾਹਤੋਂ ਹੋਇਆ? ਕਹਿੰਦਾ ਮੈਂ ਵਾਸ਼ਰੂਮ ਗਿਆ, ਪਿੱਛੋਂ ਮਾਸਟਰ ਨੇ ਕਲਾਸ ਦਾ ਬੋਲ ਆ ਰਿਹਾ। ਮਿੱਠਾ ਪੇਪਰ ਦੇਣ ਗਿਆ ਇਹਦਾ ਅੱਬਾ, ਕਹਿੰਦਾ ਫੇਲ ਕਿਉਂ ਹੋਇਆ? ਕਹਿੰਦਾ ਸਵਾਲ ਹੀ ਮੇਰੇ ਜੰਮਣ ਤੋਂ ਪਹਿਲੇ ਤੇ ਸਨ। ਹਾਂਜੀ ਕੋਈ ਹੋਰ? ਅੱਛਾ ਪੇਪਰ ਦੇਣ ਗਿਆ ਤਾਂ ਫੇਲ ਹੋ ਗਿਆ, ਘਰਦਿਆਂ ਨੂੰ ਪੁੱਛਿਆ ਫੇਲ ਕਿਉਂ ਹੋ ਗਿਆ? ਕਹਿੰਦਾ ਜੀ ਮਾਸਟਰ ਨੇ ਚੋਂਝ ਵਾਲਾ ਗੁੱਸਾ ਪਾਇਆ ਸੀ। ਮਿੱਠਾ ਫੇਲ ਹੋ ਗਿਆ ਅਤੇ ਆਪਣੇ ਅੱਬੇ ਨੂੰ ਮੁਤਮਿਨ ਕਰਨ ਡਿਆ, ਕਹਿੰਦਾ ਅੱਬਾ ਜਾਲੀ ਡਿਗਰੀ ਵੀ ਲੱਭ ਜਾਂਦੀ। ਮੈਨੂੰ ਕਿਸੇ ਵੀ ਇੰਟਰਵਿਊ 'ਚ ਕਿਸੇ ਨੇ ਪੁੱਛਣਾ ਨਾ ਆਪਕੋ ਸਭ ਕੋਈ ਕੌਣ ਐਸਾ ਬੰਦਾ ਜੋ ਬਹੁਤ ਬੁਰਾ ਲੱਗਦਾ ਹੈ, ਅਤੇ ਮੈਂ ਉਹਨੂੰ ਕਹਿਣਾ ਕਿ ਅਕਸਰ ਇਸ ਤਰ੍ਹਾਂ ਹੁੰਦਾ ਕਿ ਮਤਲਬ ਤੁਸੀਂ ਚਾਰ ਪੰਜ ਬੰਦੇ ਬੈਠੇ ਆ ਨਾ, ਅਤੇ ਇੱਕ ਤੁਸੀਂ ਭਾਵੇਂ ਖਾਣਾ ਖਾਓਗੇ, ਆਓ ਖਾ ਲਾਂਗੇ ਯਾਰ, ਤੁਸੀਂ ਖਾਓਗੇ, ਤੁਸੀਂ ਖਾਓਗੇ, ਨਹੀਂ ਨਹੀਂ ਯਾਰ ਮੈਂ ਨਹੀਂ ਖਾਣਾ, ਓਕੇ ਖਾਓ ਤੁਸੀਂ, ਨਹੀਂ ਭਾਵੇਂ ਖਾ ਲਓ, ਨਹੀਂ ਯਾਰ ਮੈਂ ਹੁਣ ਫੁੱਲ ਖਾ ਕੇ ਆਇਆ ਮੈਂ, ਓਕੇ ਯਾਰ ਇੱਦਾਂ ਕਰ ਦੋ ਚਾਰ ਛੇ ਅੱਠ ਦਸ ਰੋਟੀਆਂ ਲਏ, ਉਹਨੂੰ ਕੱਢ ਕੇ ਦਸ ਰੋਟੀਆਂ ਲਏ, ਸਾਲਣ ਲਏ, ਹੁਣ ਬੈਠਾ, ਹੁਣ ਸਾਲਣ ਆ ਗਿਆ, ਦੇਖਿਆ ਵੀ ਇੱਥੇ ਚਿਕਨ ਆ ਗਿਆ ਜਾਂ ਮਤਲਬ ਮਟਨ ਆ ਗਿਆ ਜਾਂ ਮਤਲਬ ਆਲੂ ਪਾਲਕ ਆ ਗਿਆ, ਅਤੇ ਹੁਣ ਦਰਮਿਆਨ 'ਚ ਰੱਖਿਆ, ਅਤੇ ਜ਼ਾਹਰੀ ਬਾਤ ਆ ਦੁਬਾਰਾ ਜਦੋਂ ਖਾਣ ਲੱਗਿਆ ਉਸ ਬੰਦੇ ਨੇ ਭਾਵੇਂ 20 ਵਾਰੀ ਨਾ ਕੀਤੀ ਪਹਿਲੇ, ਇੱਕ ਵਾਰੀ ਫਿਰ ਪੁੱਛਦਾ ਆਇਆ ਯਾਰ, ਉਹਨਾਂ ਕਹਿਣਾ ਯਾਰ ਅੱਛਾ ਨਹੀਂ, ਉਹਨੇ ਪਹਿਲੇ ਪੁੱਛਣਾ, ਉਹਨੇ ਪਿਛਲੇ ਪੁੱਛਣਾ ਆਇਆ ਯਾਰ, ਉਹ ਨਹੀਂ ਯਾਰ ਕੀ ਆ ਜਿਹੜਾ ਪਾਲਕ, ਅੱਛਾ ਰੋਟੀ ਫੜਾ ਦਿਓ, ਪੂਰੀ ਫੜਾ, ਪੂਰੀ ਪੂਰੀ ਰੋਟੀ, ਉਹ ਨਹੀਂ ਅੱਧੀ ਅੱਧੀ ਬਾਈ ਨਹੀਂ, ਨਹੀਂ ਨਹੀਂ ਥੋੜ੍ਹੀ ਅੱਧੀ ਆ ਬਸ ਇੰਨੀ, ਅਤੇ ਬਸ ਉਹ ਇੰਨੀ ਇੰਨੀ ਕਰਕੇ ਉਹ ਸ਼ੁਰੂ ਹੋ ਜਾਂਦਾ, ਅਤੇ ਉਸ ਤੋਂ ਬਾਅਦ ਉਹ ਪੰਜਾਂ ਦੀ ਘਟੀ ਹੁੰਦੀ। ਨਾਜ਼ਰੀਨ ਇੱਕ ਛੋਟੀ ਜਿਹੀ ਬ੍ਰੇਕ, ਬ੍ਰੇਕ ਤੋਂ ਬਾਅਦ ਦੁਬਾਰਾ ਹਾਜ਼ਰ ਹੁੰਦੇ ਆ। ਵੈਲਕਮ ਬੈਕ ਨਾਦਰੀਨ, ਪ੍ਰੋਗਰਾਮ 'ਚ ਦੁਬਾਰਾ ਖੁਸ਼ ਆਮਦੀ, ਤੁਸੀਂ ਦੇਖ ਰਹੇ ਸਿਟੀ 42। ਔਰ ਨਾਦਰੀਨ ਗੱਲ ਹੋ ਰਹੀ ਸੀ ਬੋਰਡ ਦੀ, ਯਾਰ ਬੋਰਡ ਤੋਂ ਮਾਫ਼ੀ ਲੈਂਦੇ, ਮੈਂ ਤੁਹਾਨੂੰ ਕੋਈ ਹੋਰ ਟੋਪਿਕ ਦੇਣਾ। ਅੱਜ ਅਸੀਂ ਗੱਲ ਕਰਦੇ ਹਾਂ, ਬਲਕਿ ਅਸੀਂ ਅਕਸਰ ਇਹ ਗੱਲਾਂ ਕਰਿਆ ਕਰਾਂਗੇ ਜਿਹਦੇ ਨਾਲ ਨਾ ਕੁਛ ਜਿਹੜੇ ਅਸੀਂ ਦੇਖਦੇ ਹਾਂ ਕਿ ਸਾਡੇ ਇਰਦ ਗਿਰਦ ਘਰਾਂ 'ਚ ਬਾਹਰ ਬਹੁਤ ਐਸੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਬੜੀ ਚੁਗਲੀ ਹੁੰਦੀਆਂ। ਅੱਛਾ ਕਈ ਐਸੇ ਬੱਚੇ ਹੁੰਦੇ ਨੇ ਕਿ ਮਤਲਬ ਹੁਣ ਜਾਣ ਲੱਗਿਆ ਨਾ 15 ਮਿੰਟ ਨਾ ਦੋ ਬੰਦਿਆਂ ਦੀ ਅਤੇ ਇੱਕ ਬੱਚੇ ਦੀ ਫਾਈਟ ਕਿੱਦਾਂ ਹੋ ਰਹੀ ਹੁੰਦੀ ਅਕਸਰ ਘਰਾਂ 'ਚ, ਕਿ ਬੰਦਾ ਉੱਠਿਆ, ਮਹਿਮਾਨ ਆਇਆ, ਉੱਠਿਆ, ਉਹਨੇ ਕਿਹਾ ਉਰੇ ਆ ਬੇਟਾ, ਉਰੇ ਆ, ਨਹੀਂ ਨਹੀਂ ਭਾਈ ਨਾ, ਨਹੀਂ ਨਹੀਂ ਨਾ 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 ਨਾ, ਪਤਾ ਕੀ ਹੈ ਬਹੁਤ ਬਹੁਤ ਹੀ ਖਰਚਦਾ ਪਹਿਲਾਂ, ਉਹ ਯਾਰ ਕੁਛ ਨਹੀਂ ਹੁੰਦਾ ਪੁੱਤਰ ਆ ਉਰੇ ਆ, ਉਹ ਨਹੀਂ ਨਹੀਂ ਲੈ, ਉਹਨੇ ਕੱਢ ਕੇ ਲੈ ਅਤੇ ਬੱਚਾ ਇੰਜ ਕਰਕੇ ਹੱਥ ਗਏ, ਮੂੰਹ ਉਹਨੇ ਥੱਲੇ ਕੀ ਕਹਿੰਦਾ ਬੱਚੇ ਨੇ ਕਰਕੇ ਸ਼ਰਮ, ਅਤੇ ਉਹ ਹੱਥ ਪੈਰ ਆ ਦਿੰਦਾ ਅਤੇ ਉਹਨੇ ਹੁਣ ਬੁੱਕਸ ਕਰ ਲਿਆ, ਅਤੇ ਹੁਣ ਉੱਧਰੋਂ ਪਿਓ ਵੇਚ ਰਿਹਾ, ਬੇਟਾ ਵਾਪਸ ਕਰੋ, ਵਾਪਸ ਬੇਟਾ ਵਾਪਸ ਕਰੋ, ਕਿਉਂ ਨਹੀਂ ਖੋਲ ਰਿਹਾ, ਉਹਨੇ ਮੂੰਹ ਥੱਲੇ ਆ ਅਤੇ ਉੱਪਰੋਂ ਮੁੱਕੀ ਨੱਪੀ ਜਾਂਦਾ, ਬੇਟਾ ਵਾਪਸ ਕਰੋ, ਉਹ ਕਹਿ ਰਿਹਾ ਨਹੀਂ, ਅਤੇ ਉੱਧਰੋਂ ਕਹਿ ਰਿਹਾ ਉਹ ਦੂਜਾ, ਉਹਦੇ ਹੱਥ ਮਾਰੀ ਜਾ, ਉਹ ਛੋੜੋ ਯਾਰ ਕੁਛ ਨਹੀਂ ਹੁੰਦਾ, ਬੱਚਾ ਹੈ ਕਿਹਾ ਹੈ, 50 ਤੋਂ ਰੁਪਏ ਹੈ ਫਿਰ ਕਿਆ ਹੋ ਗਿਆ, ਨਹੀਂ ਨਹੀਂ ਇਸਕੋ ਆਦਤ ਪੜਤੀ ਹੈ ਸਰ, ਇਹ ਐਸੇ ਹੀ ਕਰਤਾ ਹੈ, ਜਾਂ ਇਸਕੇ ਪਾਸ ਹਰ ਦੁਨੀਆ ਦੀ ਚੀਜ਼ ਹੈ, ਖਿਲੌਣਾ ਅਤੇ ਉਹ ਥੱਲੇ ਆਏ, ਅਤੇ ਉਹਦਾ ਹੱਥ ਖੋਲ੍ਹੀ ਜਾ ਰਿਹਾ, ਅਤੇ ਐਂਡ ਉਹਦਾ ਹੱਥ ਖੋਲ੍ਹ ਕੇ ਨਾ ਉਹਨੂੰ 50 ਜਦੋਂ ਫੜ ਲੈਂਦੇ ਨੇ ਨਾ ਕਿ ਉਹ ਥੱਲੇ, ਉਹ ਕਹਿੰਦੇ ਚਲ ਉਹ ਜੀ ਬਾਤ, ਅਤੇ ਹੁਣ ਕਹਿੰਦਾ ਓਏ ਉਰੇ ਆ ਇੱਧਰ ਆਓ ਯਾਰ, ਚੁੱਪ ਕਰੋ ਯਾਰ ਤੁਸੀਂ, ਯੇ ਲੋ ਪਕੜਾ, ਯੇ ਲੋ ਫੜ ਕੇ ਤਾਂ ਖਾਏ, ਯਾਨੀ ਇਸ ਗੱਲ ਤੋਂ 20 ਮਿੰਟ ਵੀ ਬੈਠਕ ਦੀ ਦਰਵਾਜ਼ੇ ਤੇ ਲੜਾਈ ਹੋਈ, ਮਹਿਮਾਨ 50 ਰੁਪਏ ਦੇ ਗਏ ਆ ਤੇ ਉਹਨੇ ਕਿਤੇ ਆਪੇ ਨੇ ਫੜ ਕੇ ਤੇ ਵਿੱਚੋਂ 10 ਰੁਪਏ ਉਹਨੇ ਆਪਣੇ ਕੋਲੋਂ ਦੇ ਦਿੱਤੇ ਵੀ ਆ 50 ਰੱਖ ਲੈਣੇ ਨਿਆਣਾ, ਤੇ 10 ਦਿੱਤੇ ਤੇ ਨਿਆਣਾ ਖਰਚ ਕੇ ਆ ਗਿਆ, ਆ 40 ਤੁਹਾਡੇ ਵੱਲ ਹੋਰ ਬਣਦੇ ਮੇਰੇ ਨਿਆਣੇ, ਨਿਆਣੇ ਨੂੰ ਪਤਾ ਹੁੰਦਾ ਕਿ ਉਹ 50 ਦੇ ਕੇ ਗਏ, ਇਹਨਾਂ ਨੇ 40 ਵਿੱਚੋਂ ਐਂਟਰੀ ਕਰ ਲਏ, ਉਹ 10 ਖਰਚੇ ਆ ਕੇ ਕਹਿੰਦਾ ਮੇਰੇ 40 ਤੁਹਾਡੇ ਕੋਲ ਹੀ ਆ, ਫੈਸਲ ਦੇ ਬੱਚੇ ਮਾਸ਼ਾਅੱਲਾ ਮੈਂ ਇਹਦੇ ਘਰ ਚੱਲ ਜਾਵਾਂ, ਇਸ ਕਿਸਮ ਦੀ ਆ ਕੇ ਲਪੇਟਾ ਜੱਫੀ ਪਾਉਂਦੇ ਆ, ਲਪੇਟਾ ਪਾਦਾ ਤੇਰੀ, ਓਏ ਹੋਏ ਹੋਏ, ਆ ਕੇ ਅੱਜ ਕਿਸਮ ਜੱਫੀ ਪਾਉਂਦੇ ਵੀ ਤੁਸੀਂ ਦਿਲ ਕਰੇ 9,500 ਵਾਲਾ ਸੂਟ ਪਾ ਕੇ ਗਏ, ਉਹਨਾਂ ਨੇ ਜਦੋਂ ਲੱਥੀ ਜਾਣਾ ਨਾ ਤੇ ਮੁਖਤਲਿਫ ਡਿਜ਼ਾਈਨ ਤੁਹਾਡੇ ਸੂਟ ਤੇ ਬਣਾਏ, ਛੱਪੜ ਵੀ ਖਾਂਦੇ ਆ। ਅੱਛਾ ਕਈ ਆ ਕੇ ਪੁੱਛਣਗੇ ਬੜੇ ਹਿਸਾਬ ਨਾਲ ਵੀ ਮਹਿਮਾਨ ਆਇਆ ਨਾ ਦੂਰੋਂ ਦੂਜੇ ਸ਼ਹਿਰ ਚੋਂ, ਅੱਛਾ ਸਭ ਤੋਂ ਪਹਿਲੇ ਖਾਣਾ ਕੀ ਆ, ਸਭ ਤੋਂ ਪਹਿਲੇ ਖਾਣਾ ਕੀ ਆ, ਇਹ ਵਾਸ਼ਰੂਮ ਜੋ ਹੱਥ ਨੂੰ ਧੋ ਕੇ ਉੱਥੇ ਦੱਸੋ, ਮਟਨ ਕੜਾਈ ਸਾਰਾ ਕੁਛ ਉੱਥੋਂ ਮਿਲ ਜਾਂਦਾ, ਅਤੇ ਹੁਣ ਅਗਲਾ ਬੰਦਾ ਨਾ ਆਪਣਾ, ਨਹੀਂ ਨਹੀਂ ਯਾਰ ਬਸ ਰਸਮੀ ਸਰ ਦਾਲ ਟੈਪ ਕੋਈ ਚੀਜ਼ ਹੋ ਜਾਂਦਾ, ਤਾਂ ਯਕੀਨ ਕਰੋ ਵੀ ਕੋਈ ਦਾਲ ਚਨਿਆਂ ਦੀ ਕੁਛ, ਓਏ ਬਸ ਭਾਵੇਂ ਦਾਲ ਦੂਲ ਤਾਂ ਖਾਂਦੇ ਰਹੀਦਾ, ਨਹੀਂ ਨਹੀਂ ਦੱਸੋ ਘਰ ਵੈਸੇ ਪੱਕਾ ਸੀ ਮਾਂ, ਲੇਕਿਨ ਮੈਂ ਕਿਹਾ ਨਹੀਂ, ਉਹਨੇ ਕਿਹਾ ਅਤੇ ਹੋਰ ਇਸ ਤੋਂ, ਉਹ ਯਾਰ ਇਹਨੂੰ ਚੰਗੀ ਤਾਂ ਗੱਲ ਹੀ ਕੋਈ ਨਹੀਂ, ਘਰ ਦੀ ਰੋਟੀ ਘਰ ਦੀ, ਅੱਛਾ ਮੈਂ ਕਿਹਾ ਸ਼ਾਇਦ ਨਹੀਂ ਨਹੀਂ ਪਕਾ ਰੋਟੀਆਂ ਅਤੇ ਮਾਂ ਖਾ ਰਿਹਾ। ਅਕਸਰ ਪਤਾ ਕੀ ਬੰਦੇ ਕਹਿੰਦੇ ਹੈਗੇ ਨੇ, ਦਿਲ ਵੀ ਕਰ ਰਿਹਾ ਉਹਨਾਂ ਦਾ ਖਾਣੇ, ਲੇਕਿਨ ਕਹਿ ਵੀ ਨਹੀਂ ਸਕਦੇ, ਅਤੇ ਬੰਦਾ ਕਹਿੰਦਾ ਯਾਰ ਉਹ ਤੇਰੀ ਭਰਜਾਈ ਨੇ ਨਾ ਮੂੰਗੀ ਮਸਰਾਂ ਦੀ ਦਾਲ ਬਣਾਈ ਆ, ਅਤੇ ਉਹ ਕਹਿੰਦਾ ਯਾਰ ਮੇਰੀ ਫੇਵਰੇਟ ਡਿਸ਼ ਹੈ, ਨਹੀਂ ਨਹੀਂ ਭਾਵੇਂ ਅਕਸਰ ਲੋਕ ਸਾਡੇ ਇੱਕ ਬਜ਼ੁਰਗ ਹੋਏ ਨੇ
ਉਹਨਾਂ ਦੇ ਕੋਈ ਪ੍ਰਾਹੁਣਾ ਆ ਜਾਂਦਾ ਹੁੰਦਾ ਸੀ ਨਾ, ਅਤੇ ਕਿਸੇ ਉਹਦੇ ਮੁੰਡੇ ਨੇ ਬਜ਼ੁਰਗਾਂ ਨੇ ਆ ਕੇ ਕਹਿਣਾ ਬਾ ਜੀ ਇਹਨਾਂ ਨੂੰ ਕੁਛ ਖਵਾਓ ਪਿਓ, ਅਤੇ ਉਹਨਾਂ ਕਹਿਣਾ ਉਹ ਇਹਨਾਂ ਨੇ ਕੀ ਖਾਣਾ, ਬਾਹਰੋਂ ਖਾਂਦੇ ਬਰਗਰ ਬੁਰਗਰ ਖਾਣ ਵਾਲੇ ਮੁੰਡੇ ਆ, ਆਪ ਲੱਥੀ ਕਰਾ ਦੇਣਾ ਅਗਲੇ ਨੇ ਭਾਵੇਂ ਭੁੱਖਣਾ ਮਤਲਬ ਪੈਕ ਬਣ ਗਿਆ ਅੰਦਰ ਨੂੰ ਸਿਕਸ ਪੈਕ ਬਣ ਗਿਆ। ਅੱਛਾ ਐਸੇ ਐਸੇ ਬੱਚੇ ਨੇ ਤੋਬਾ, ਕਿਤੇ ਕੁਛ ਤੁਸੀਂ ਸ਼ੋਪਿੰਗ ਮਾਲ 'ਚ ਲੈ ਜਾਵਾਂ ਨਾ, ਅਤੇ ਉੱਥੇ ਲੋਕ ਮਤਲਬ ਪਾਪਾ ਮੈਂ ਨਹੀਂ ਆਈਸਕ੍ਰੀਮ ਲੈਣੀ, ਪਾਪਾ ਮੈਂ ਨਹੀਂ ਉਹ ਲੱਗੂਗਾ, ਪਾਪਾ ਮੈਨੂੰ, ਅਤੇ ਕਈ ਐਸੇ ਗਰੀਬ ਬੱਚੇ ਹੁੰਦੇ ਆ ਅਤੇ ਸ਼ੋਪਿੰਗ ਮਾਲ 'ਚ ਵਿਗੜਨੇ ਹੁੰਦੇ ਅੱਡੀਆਂ ਲੈ ਲਈਆਂ, ਮਤਲਬ ਪਕਾਨਾ ਲੈ ਕੇ ਮੈਨੂੰ ਨਹੀਂ ਪਤਾ। ਫਲਕ ਸ਼ੇਰ ਦੇ ਘਰ ਮੈਂ ਗਿਆ ਅਤੇ ਉਹਨਾਂ ਨਾਲ ਫਲਕ ਸ਼ੇਰ ਨੇ ਕਹਿੰਦਾ ਫੈਸਲ ਬਾਈ ਮੈਂ ਭਿੰਡੀ ਗੋਸ਼ਤ ਬਣਾਇਆ ਅਤੇ ਆਓ ਜਰਾ, ਤੂੰ ਮੈਂ ਭਿੰਡੀ ਗੋਸ਼ਤ ਖਾਣੇ ਆ ਅਤੇ ਨਾ ਉਹਦਾ ਮੁੰਡਾ ਹੁਣ ਮੈਨੂੰ ਨਾ ਵੇਖੀ ਜਾਣ ਡਿਆ ਅੰਕਲ ਮੈਂ ਤੁਹਾਡੇ ਤੋਂ ਵੱਡੀ ਬੁਰਗੀ ਮੂੰਹ ਪਾ ਚਲੋ ਜੀ ਮੈਂ ਹੁਣ ਗੋਗੇ ਦੀ ਤੁਹਾਨੂੰ ਇੱਕ ਗੱਲ ਸੁਣਾਉਣਾ। ਗੋਗੇ ਦੇ ਵਾਲਦ ਸਾਹਿਬ ਵੀ ਬੜੇ ਬਰੀਕ ਆਦਮੀ ਆ, ਉਹਨਾਂ ਨੇ ਕਿਤੇ ਛੋਟਾ ਗੋਸ਼ਤ ਪਕਾਇਆ ਤੇ ਪੜੋਸ ਚੋਂ ਇੱਕ ਨਿਆਣਾ ਆ ਗਿਆ ਨਿਗਾਹ ਕੋਈ 7 ਸਾਲ ਦਾ, ਹੁਣ ਛੋਟਾ ਗੋਸ਼ਤ ਪਕਾਇਆ ਤੇ ਨਿਆਣਾ ਆ ਕੇ ਕਹਿੰਦਾ ਖਾਲਾ ਜੀ ਮੇਰੀ ਅੰਮੀ ਕਹਿੰਦੀ ਦਾਲ ਦੇ ਦਿਓ। ਉਹਦੇ ਅੱਬੇ ਨੇ ਨਿਆਣਿਆਂ ਨੂੰ ਦੇਖਿਆ ਵੀ ਛੋਟਾ ਗੋਸ਼ਤ ਪੱਕਾ ਹੈ, ਦਾਲ ਮੰਗਣਾ ਉਹਨੇ ਕਿਹਾ ਦਿਓ ਬੱਚਾ ਹੈਗਾ ਚਲੋ। ਉਹਨਾਂ ਨੇ ਭਾਈ ਗੋਸ਼ਤ ਪਾ ਦਿੱਤਾ ਅਤੇ ਨਿਆਣਾ ਲੈ ਕੇ ਚਲਾ ਗਿਆ, ਅਤੇ ਅਗਲੇ ਦਿਨ ਉਹਨਾਂ ਨੇ ਫਿਰ ਗੋਸ਼ਤ ਪਕਾਇਆ ਅਤੇ ਨਿਆਣਾ ਫਿਰ ਉਸੇ ਟਾਈਮ ਆ ਗਿਆ, ਅੰਮੀ ਕਹਿੰਦੀ ਦਾਲ ਦੇ ਦਿਓ, ਅਤੇ ਅੱਬੇ ਨੇ ਘੂਰੀ ਮੈਨੂੰ ਕਿਹਾ ਦੇ ਦਿਓ ਚੱਲ ਬੱਚਾ, ਅਤੇ ਤੀਜੇ ਦਿਨ ਉਹਨਾਂ ਨੇ ਦਾਲ ਪਕਾ ਲਈ ਅਤੇ ਨਿਆਣਾ ਨਹੀਂ ਆਇਆ, ਅਤੇ ਚੌਥੇ ਦਿਨ ਗੋਸ਼ਤ ਪਕਾਇਆ ਅਤੇ ਨਿਆਣਾ ਫਿਰ ਆ ਗਿਆ, ਅਤੇ ਆ ਕੇ ਕਹਿੰਦਾ ਮੇਰੀ ਅੰਮੀ ਕਹਿੰਦੀ ਦਾਲ ਦੇ ਦਿਓ, ਅਤੇ ਗੋਗੇ ਦਾ ਮੈਂ ਕਹਿੰਦਾ ਹੋਏ ਕੱਲ੍ਹ ਨਹੀਂ ਆਇਆ ਮਹਿਮਾਨ ਰੋਟੀ ਖਾਣ ਡੇ, ਜਿੱਦਾਂ ਜਿੱਦਾਂ ਮਹਿਮਾਨ ਰੋਟੀ ਦੀ ਬੁਰਕੀ ਮੂੰਹ ਚ ਪਾਉਣਾ ਉਦੋਂ ਦਾ ਮੂੰਹ ਬਣਾਉਣ ਡੇ, ਮਹਿਮਾਨ ਇਹ ਤਾਂ ਮੁਰਕੀ ਮੂੰਹ ਚ ਪਾਈ ਨਾ ਆਪ ਸਾਰਾ ਕੁਛ ਕਰਕੇ ਪਾਣੀ ਵੀ ਪੀ ਲਓ ਯਾਰ। ਮੀਰ ਦਾ ਬੱਚਾ ਮਹਿਮਾਨ ਬੈਠੇ ਹੋਣਗੇ ਨਾ, ਉਹ ਵੱਡਾ ਜਿਹਾ ਖਲੋਣੇ ਤੇ ਆਏਗਾ ਅੰਦਰ, ਓ ਹੋ ਬੇਟਾ ਧਿਆਨ ਸੇ ਕਿਸ ਕਲਾਸ ਪੇ ਹੋਗਾ ਯੇ ਮਾਸ਼ਾਅੱਲਾ ਉਹ ਲੈਵਲ ਕਰ ਰਿਹਾ ਯੇ, ਜਾਂਦਿਆਂ ਉਹਨੇ ਇੰਝ ਕਰਕੇ ਟੇਬਲ 'ਤੇ ਮਾਰਿਆ ਉੱਤੋਂ ਕੋਈ 9.5 ਹਜ਼ਾਰ ਵਾਲੀ ਚੀਜ਼ ਥੱਲੇ, ਓ ਹੋ ਬੇਟਾ ਧਿਆਨ ਸੇ ਭਾਅ ਜੀ ਇਸੇ ਤਰ੍ਹਾਂ ਸੁਭਾ, ਕਦੇ ਰੋਕਤਾ ਨਹੀਂ ਇਸ ਕੋ ਤਾਂ ਕਿ ਇਹ ਬੱਚਾ ਨਰਵਸ ਨਾ ਹੋ ਜਾਵੇ, ਅਤੇ ਗਰੀਬ ਦੇ ਬੱਚੇ ਕੋਲੋਂ 3 ਰੁਪਏ ਵਾਲੀ ਚੀਜ਼ ਡੇਗ ਪਵੇ ਉਦਾਹ ਦੀ ਕਸਮ, ਮੈਂ ਤੁਹਾਨੂੰ ਸ਼ੂਗਰ 'ਚ ਐਸੀ ਗੱਲ ਦੱਸ ਰਿਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਕਨਫਿਊਜ਼ ਕਰਦੇ ਹਾਂ, ਮਤਲਬ ਉਹਦੇ ਕੋਲ ਸਟੀਲ ਦਾ ਬਰਤਨ ਡਿੱਗਿਆ ਜਿਹਨੂੰ ਕੁਛ ਨਹੀਂ ਆਉਣਾ, ਹੋਰ ਕੱਖ ਨਹੀਂ ਆਉਣਾ ਵੀ ਇਸੇ ਬਹਾਨੇ, ਚਲੋ ਘਰ 'ਚ ਕੋਈ ਵਾਦ ਆਈ ਵੀ ਹੈਗੇ ਨੇ ਜੀ, ਉਹਦਾ ਸਟੀਲ ਦਾ ਬਰਤਨ ਡਿੱਗਿਆ ਨਾ ਤੋੜ ਦੇ। ਅੱਛਾ ਅੱਗੋਂ ਏਡੇ ਕੁ ਬੱਚੇ ਨੂੰ ਤੰਜ ਕਰਕੇ ਕਹਿਣ ਦਾ ਕੀ ਧੋਖਾ ਵੀ ਉਹਦੇ ਦਿਮਾਗ 'ਚ ਕੀ ਪਾਉਣਾ, ਤੋੜ ਦੇ ਬਿੱਲਾਂ ਲੱਗੀਆਂ ਤੇਰੇ ਪਿਓ ਦੀਆਂ। ਅੱਛਾ ਹੁਣ ਮਾਂ ਨੇ ਬਰਤਨ ਡਿੱਗਿਆ ਅਤੇ ਮਾਵਾਂ ਐਸੀਆਂ ਨੇ ਉਹਨਾਂ ਨੇ ਪਿਛਲੇ 17 ਸਾਲ ਦੀ ਹਿਸਟਰੀ ਖੋਲ ਲੈਣੀ ਇੱਕ ਗਲਾਸ ਨਿਕਲ ਤੋਂ, ਤੋੜ ਦੇ ਇਹੀ ਰਹਿ ਗਿਆ ਜਿਹੜਾ ਮੇਰੀ ਮਾਂ ਨੂੰ ਆਇਆ ਸੀ, ਤੇਰੇ ਪਿਓ ਵਾਲੇ ਤਾਂ ਸਾਰੇ ਟੁੱਟ ਗਏ ਸ਼ੀਸ਼ਿਆਂ ਨੇ, ਇੱਕੋ ਹੀ ਤਾਂ ਨਿਸ਼ਾਨੀ ਰਹਿ ਗਈ ਇਹਨੂੰ ਵੀ ਲੈ ਜਾ। 4 ਸਾਲ ਦਾ ਨਿਆਣਾ ਵੀ ਦਿਲ ਕਰੇ ਉਹਨੂੰ ਕਹੀ ਜਾਣ ਡੇ, ਤੂੰ ਕਿਤੇ ਕਮਾਈ ਕੀਤੀ ਹੋ ਨਾ ਤੈਨੂੰ ਲੱਗੇ ਪਤਾ, ਹਲੇ ਏਡਾ ਕੁ ਨਿਆਣਾ ਉਹ ਕਮਾਈ ਕੀ ਕਰ ਰਿਹਾ। ਯਕੀਨ ਕਰੋ ਇੱਕ ਸਾਡੇ ਨਾ ਸੱਚੀ ਮੁੱਚੀ ਦਾ ਵਾਕਿਆ, ਸਾਡੇ ਪਿੰਡ ਆ ਗਏ ਮਹਿਮਾਨ, ਵਿਆਹ ਸੀ ਅਤੇ ਹਨੇਰਾ ਕਿਤੇ ਲਾਈਟ ਨਹੀਂ ਸੀ ਆਇਆ, ਅਤੇ ਸਾਡੇ ਪਿੰਡ ਦੇ ਬੱਚਿਆਂ ਨੇ ਮਾਸ਼ਾਅੱਲਾ ਜਿੰਨੇ ਮਹਿਮਾਨ ਬੈਠੇ ਮੰਜਿਆਂ 'ਤੇ ਜੰਝ, ਅਤੇ ਭਾਵੇਂ ਨੇ ਸਾਰਿਆਂ ਨੇ ਬੱਚਿਆਂ ਨੇ ਨਾ ਮੰਜਿਆਂ ਦੇ ਥੱਲੋਂ ਉਹਨਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਘੁੱਟ ਘੁੱਟ ਪੀਤੀਆਂ ਬੋਤਲਾਂ, ਅਤੇ ਸਾਰੀਆਂ ਬੋਤਲਾਂ ਪੀ ਗਏ, ਅਤੇ ਹੁਣ ਉਹ ਵੀ ਜੰਗਲੀ, ਅਤੇ ਉਹ ਪਤਾ ਕੀ ਕਹਿਣ ਡੇ, ਹੋਇਆ ਅਸ਼ਰਫਾ, ਉਹ ਕਹਿੰਦਾ ਹਾਂ ਹੋਇਆ, ਮੀਦੇ ਨੂੰ ਪੁੱਛੇ ਨਾ ਥੱਲੇ ਕੋਈ ਬਲਾ ਤਾਂ ਕੋਈ ਨਹੀਂ। ਈਦ ਦੇ ਦਿਨ ਸੀਗੇ, ਈਦ ਦਾ ਦੂਸਰਾ ਦਿਨ, ਅਸੀਂ ਮੈਂ ਅਤੇ ਮੇਰਾ ਭਾਈ ਜਾਣ ਡੇ ਗੋਜਰ ਵਾਲੀ ਸਾਈਡ 'ਤੇ, ਮੈਂ ਕਿਹਾ ਚਲੋ ਮੇਰੇ ਕਜ਼ਨ ਨਾਲ ਹੋ ਚੱਲਦੇ, ਕਜ਼ਨ ਜਾ ਕੇ ਬੂਹਾ ਖੜਕਾ ਰਹੇ, ਨਿੱਕਾ ਜਿਹਾ ਬੱਚਾ ਭਤੀਜਾ ਮੇਰਾ, ਉਹ ਬੂਹਾ ਖੋਲਦੇ ਕਹਿੰਦਾ ਅੰਮੀ ਖਾਲੀ ਹੱਥ ਆ। ਅਮੀਰ ਦੇ ਬੱਚੇ ਨੂੰ ਨਾ ਮਤਲਬ ਦਿਲ ਕਰੇ ਤੇ ਦਾਦਾ ਵਾ, ਅਮੀਰ ਆਦਮੀ ਦੇ ਬੱਚੇ ਨੂੰ ਤੁਸੀਂ ਹਲਕਾ ਜਿਹਾ ਕਹਿੰਦਾ ਯੇ ਕਿਆ ਕਰ ਰਹੇ ਹੋ, ਉਹਨੇ ਹਲਕਾ ਜਿਹਾ ਨਾ ਸ਼ੁਰੂ ਹੋਣਾ
शर्मा के अगर कह के तू नैनू निकल जाना तो प्यो को जाके ना उन्हें गच फड़न क्या हुआ बेटा अमीरा के बच्चे ब्याह शादी से लाइ ना तो कस्टर्ड फ्रूट चाट ये वो सारा कुछ बड़ा मैनेज करके खाते ते गरीबां दे बच्चे तुसी व्याह शादी दे लाइयो ना ते ओ टूटी फ्रूटी दे विचों जिहड़े मेवे कट के कहंदे बची बची जड़ी बच्चे ਅੰਦੇ ਸਾਰੇ ਰੋਡ ਦਿੰਦੇ ਹੁਣ ਅਮੀਰ ਆਦਮੀ ਕੁਛ ਖਾਣਗੇ ਨਾ ਤੇ ਉਹ ਜੁਆਇੰਟ ਲੈ ਕੇ ਆਣਗੇ ਸਾਰਿਆਂ ਨੂੰ ਲੈ ਕੇ ਆਣਗੇ ਤੇ ਕਿਤੇ ਗਰੀਬ ਦਾ ਬੱਚਾ ਕੋਈ ਕੁਲਫੀ ਲੈ ਆਏਗਾ ਨਾ ਤੇ ਉਹਨੂੰ ਛਿੱਤਰ ਪਾਉਂਦੇ ਇਹ ਛੇੜ ਕਿਤੇ ਪਈ ਹੈ ਅਮੀਰਾਂ ਦੇ ਬੱਚੇ ਨਾ ਮਿਸਾਲ ਇੱਕ ਦੋਸਤ ਨਾਲ ਗਏ ਉਹਨੇ ਖਾਣਾ ਛਾਣਾ ਲਾਇਆ ਉਹਦਾ ਬੱਚਾ ਫਿਰ ਰਿਹਾ ਤਾਂ ਉਹਨੇ ਆਵਾਜ਼ ਦੀ ਹਾਜ਼ੀ ਆ ਜਾਓ ਨਹੀਂ ਪਾਪਾ ਆਪ ਖਾਏ ਦੋਸਤੋਂ ਕੇ ਸਾਥ ਮੈਂ ਵੀ ਆਤਾ ਹੂੰ ਤੇ ਗਰੀਬ ਦੇ ਘਰ ਪਰਾਉਣਾ ਆਉਂਦਾ ਨਹੀਂ ਗਰੀਬ ਦੇ ਘਰ ਪਰਾਉਣਾ ਆਉਂਦਾ ਤੇ ਪਹਿਲੇ ਹੀ ਧੱਕਣ ਚੁੱਕ ਕੇ ਕਹਿੰਦਾ ਇਹ ਉਂਗਲ ਕਿੰਨੇ ਮਾਰੀ ਵਿੱਚ ਤੇ ਕਿੱਧਰ ਗਿਆ ਹੈ ਗਰੀਬ ਦੇ ਘਰ ਪਰਾਉਣਾ ਆ ਗਿਆ ਤੇ ਜੇ ਚਾਹ ਨਾ ਬਿਸਕੁਟ ਦਿੱਤੇ ਤੇ ਇਸ ਕਿਸਮ ਦਾ ਪਰਦਾ ਸਿੱਟਦੇ ਵੀ ਨਿਆਣਾ ਸਾਡਾ ਨਾ ਦੇਖ ਲੈ ਵੀ ਬੂਹਾ ਵੀ ਬੰਦ ਪਰਦਾ ਵੀ ਸਿੱਟਤਾ ਵੀ ਨਾਲ ਚਾਹ ਦੇ ਨਾਲ ਉਹਨੂੰ ਸੱਪ ਦੇ ਦਿੱਤਾ ਤੁਸੀਂ ਤੇ ਨਿਆਣੇ ਆਇਆ ਕਰਕੇ ਵਿੱਚੋਂ ਹੋਣਾ ਪਰਦਾ ਚੁੱਕ ਕੇ ਬੂਹਾ ਖੋਲੋ ਤੇ ਮੂੰਹ ਕੱਢ ਗਏ ਸਾਰਾ ਤੇ ਖਾਣਾ ਨੀ ਤੇ ਬੱਚੇ ਇੰਤਜ਼ਾਰ ਚ ਨੇ ਵੀ ਇਹਨਾਂ ਨੇ ਜਾਣਾ ਤੇ ਜਿਹੜਾ ਬਚਣਾ ਨਾ ਯਾਰ ਅੱਜ ਕੌਣ ਗੱਲ ਸੁਣਾ ਰਿਹਾ ਸੀ ਕਿ ਇੱਕ ਸਾਇੰਸਦਾਨ ਹੋਇਆ ਬੜਾ ਵੱਡਾ ਤੇ ਉਹ ਸਕੂਲ ਵਾਲਿਆਂ ਨੇ ਉਹਨੂੰ ਕੱਢ ਦਿੱਤਾ ਵੀ ਤੂੰ ਬਹੁਤ ਨਲਾਇਕ ਆ ਤੇ ਤੂੰ ਜੇ ਉਹਨਾਂ ਨੇ ਲਿਖ ਕੇ ਤੇ ਉਹ ਖਤ ਭੇਜਤਾ ਕਿ ਵੀ ਇਹ ਸਾਡੇ ਕਾਬਲ ਨਹੀਂ ਗਏ ਬਾਕੀ ਬੱਚਿਆਂ ਦੇ ਵੀ ਅਸਰ ਹੋਏਗਾ ਅਸੀਂ ਨਹੀਂ ਇਹਨੂੰ ਪੜ੍ਹਾਉਣਾ ਉਹ ਜਨਾਬ ਜੀ ਉਹਦੀ ਮਾਂ ਨੇ ਖਤ ਪੜਿਆ ਖਤ ਉਹਦੀ ਮਾਂ ਨੇ ਲਕੋ ਲਿਆ ਤੇ ਉਹਨੇ ਕਿਹਾ ਬੇਟਾ ਤੂੰ ਉਸ ਸਕੂਲ 'ਚ ਨਹੀਂ ਜਾਣਾ ਇਸ ਤਰ੍ਹਾਂ ਤੇ ਉਹਨੇ ਕਿਹਾ ਕਿਉਂ ਨਹੀਂ ਜਾਣਾ ਮਾਮਾ ਤੋਂ ਕਹਿੰਦੀ ਕਿ ਬੇਟਾ ਤੂੰ ਉਹਨਾਂ ਨੇ ਕਿਹਾ ਕਿ ਸਾਡਾ ਸਕੂਲ ਤੁਹਾਡਾ ਬੱਚਾ ਬਹੁਤ ਲਾਇਕ ਆ ਇਹਦਾ ਦਿਮਾਗ ਬਹੁਤ ਚੱਲਦਾ ਹੈ ਬਹੁਤ ਸ਼ਾਰਪ ਆ ਸਾਡੇ ਸਕੂਲ 'ਚ ਟੀਚਰ ਜਾਂ ਫੈਸਿਲਿਟੀਜ਼ ਇਹ ਨਹੀਂ ਹੈਗੀਆਂ ਕਿ ਅਸੀਂ ਤੁਹਾਡੇ ਬੱਚੇ ਨੂੰ ਤੇ ਬੇਟਾ ਮੈਂ ਤੈਨੂੰ ਕਿਸੇ ਅੱਛੇ ਸਕੂਲ 'ਚ ਪਾਓ ਉਹਨੂੰ ਉਹਨੇ ਦਿਮਾਗ 'ਤੇ ਗੱਲ ਲਈ ਕਿ ਵਾਕਈ ਉਹ ਮਤਲਬ ਅੱਛਾ ਹੁਣ ਜਦੋਂ ਕਿਸੇ ਹੋਰ ਸਕੂਲ 'ਚ ਪਿਆ ਤਾਂ ਉਹਦੇ ਜ਼ਿਹਨ 'ਚ ਆ ਗੱਲ ਕਿ ਯਾਰ ਮੈਂ ਉੱਥੇ ਵੀ ਉਹਨਾਂ ਨੂੰ ਹਰਾ ਕੇ ਆਇਆ ਸੀ ਮਿਸਾਲ ਆ ਅਤੇ ਮੈਂ ਇੱਥੇ ਵੀ ਇੱਦਾਂ ਕਰਨਾ ਜਿਹਦੀ ਮੈਂ ਗੱਲ ਸੁਣਾ ਰਿਹਾ ਉਹ ਬੱਚਾ ਬਾਅਦ 'ਚ ਪੜ੍ਹਿਆ ਸਾਇੰਸਦਾਨ ਬਣਿਆ ਬਹੁਤ ਵੱਡਾ ਸਾਇੰਸਦਾਨ ਬਣਿਆ ਅਤੇ ਉਹਦੇ ਵਾਲਦਾ ਫੌਤ ਹੋ ਗਈ ਅਤੇ ਉਹਦੇ ਜਦੋਂ ਖਤ ਲੱਗਾ ਨਾ ਹੱਥ 'ਚ ਉਹ ਪੁਰਾਣਾ ਅਤੇ ਉਹਨੇ ਜਦੋਂ ਖਤ ਪੜ੍ਹਿਆ ਤਾਂ ਉੱਤੇ ਲਿਖਿਆ ਸੀ ਕਿ ਤੁਹਾਡਾ ਬੱਚਾ ਜਿਹੜਾ ਹੈ ਬਹੁਤ ਨਲਾਇਕ ਆ ਔਰ ਇਹ ਸਾਡੇ ਬਾਕੀ ਸਟੂਡੈਂਟਸ 'ਤੇ ਅਸਰ ਪੈਂਦਾ ਲਿਆਦਾ ਇਹ ਇਹਦਾ ਮਿਆਰ ਨਹੀਂ ਗਾ ਸਾਡੇ ਸਕੂਲ ਪੜ੍ਹਨ ਵਾਲਾ ਅਤੇ ਉਹਦੀ ਮਾਂ ਨੇ ਉਹਨੂੰ ਝੂਠ ਬੋਲ ਕੇ ਜੋ ਕਿਹਾ ਤਾਂ ਉਹ ਸਾਇੰਸਦਾਨ ਬਣਿਆ ਔਰ ਹਾਂ ਤਰਬੀਅਤ ਉਹਦੇ ਲਈ ਹੁਣ ਉਹਦੀ ਮਾਂ ਕੋ ਕੋਠੀ ਕਾਰ ਬੰਗਲਾ ਕੁਛ ਨਹੀਂ ਸੀ ਪੈਸਾ ਨਹੀਂ ਦਿੱਤਾ ਉਹਦੀ ਮਾਂ ਨੇ ਉਹਦੀ ਮਾਂ ਨੇ ਸਿਰਫ ਇੱਕ ਅਕਲ ਯੂਜ਼ ਕੀਤੀ ਅਤੇ ਲਿਆਦਾ ਮੇਰੇ ਉਹ ਭੈਣ ਭਰਾ ਸਾਰੇ ਜਿਹੜੇ ਅੱਛਾ ਅਸੀਂ ਵੀ ਮੈਂ ਵੀ ਇੱਦਾਂ ਦੇ ਮਾਹੌਲ ਦੇ ਵਿੱਚੋਂ ਤਾਂ ਆਇਆ ਸਾਡਾ ਵੀ ਇਹੀ ਹਿਸਾਬ ਹੁੰਦਾ ਸੀ ਲੇਕਿਨ ਇੱਕ ਹਿਸਾਬ ਹੁੰਦਾ ਸੀ ਕਿ ਵੀ ਉਹ ਕੁਛ ਗੱਲਾਂ ਮੇਰੇ ਵਾਲਦ ਸਾਹਿਬ ਨੇ ਜਾਂ ਸਾਰਿਆਂ ਨੇ ਜਿਹੜੇ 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 ਵਾਲਦ ਭਾਵੇਂ ਨਹੀਂ ਵੀ ਪੜ੍ਹੇ ਹੁੰਦੇ ਨਾ ਲੇਕਿਨ ਉਹ ਜਦੋਂ ਵੱਡੇ ਹੋ ਜਾਂਦੇ ਨੇ ਪਿਓ ਬਣ ਜਾਂਦੇ ਨੇ ਤਾਂ ਉਹਨਾਂ ਨੂੰ ਫਿਰ ਉਹ ਮਹਿਰੂਮੀ ਜਿਹੜੀ ਆਪਣੀ ਹੁੰਦੀ ਨਾ ਉਹਨਾਂ ਦੀ ਕੋਸ਼ਿਸ਼ ਹੁੰਦੀ ਯਾਰ ਸਾਡੇ ਬੱਚਿਆਂ 'ਚ ਇਹਨਾਂ ਜਾਵੇ ਸਹੀ ਸਾਨੂੰ ਜਿਹੜੇ ਸਾਡੇ ਮਾਂ ਬਾਪ ਨੇ ਨਹੀਂ ਤਰਬੀਅਤ ਇਹਨਾਂ ਇਹਨਾਂ ਗੱਲਾਂ ਦੀ ਕੀਤੀ ਯਾਰ ਅਸੀਂ ਕਰਨੀ ਹੁਣ ਅਮੀਰਾਂ ਦਾ ਬੱਚਾ ਬਾਬੀ ਜੀ ਉਹਨੇ ਕਾਰ ਲਿਆਂਦੀ ਆ ਅਤੇ ਉਹ 'ਚ ਬੈਠਾ ਅੱਗੇ ਕਾਰ 'ਚ ਗੰਦ ਪਾ ਰਿਹਾ ਹੈ ਵੀ ਮਤਲਬ ਖਰਾਬ ਕਰ ਰਿਹਾ ਚੀਜ਼ਾਂ ਜੂਸ ਦੇ ਡੱਬੇ ਵਿੱਚ ਹੈ ਬੇਟਾ ਕਿਆ ਕਰ ਰਹੇ ਹੋ ਗਾੜੀ ਲਈ ਹੈ ਜੀ ਦੇਖੋ ਨੈਕਸ ਨਹੀਂ ਕਰਨਾ ਜਾਂ ਪਈ ਇਹ ਅੱਛਾ ਅਤੇ ਗਰੀਬ ਦਾ ਬੱਚਾ ਸਿਰਫ ਪਿਓ ਦੇ ਸਾਈਕਲ 'ਤੇ ਨਜ਼ਰ ਆਉਂਦੀ ਪਾਪ ਕਿ ਟਾਇਰ ਬਦਲਾਵੇ ਅਤੇ ਮੈਂ ਪੁਰਾਣਾ ਟਾਇਰ ਗਲੀ 'ਚ ਚਲਾਵਾਂ ਅਤੇ ਉਹ ਦਿਲ ਕਰ 30 ਰੁਪਏ ਦਾ ਟਾਇਰ ਲਿਆ ਕੇ ਅਤੇ ਕਿੱਥੇ ਨਿਕਲ ਜਾਂਦੇ ਨੇ ਲੰਘੀ ਪਰੀ ਜਲੰਧਰ ਆਹੋ ਲਓ ਜੀ ਨਾਜ਼ਰੀਨ ਇੱਕ ਬ੍ਰੇਕ ਦਾ ਟਾਈਮ ਹੋ ਗਿਆ ਮਤਲਬ ਇਹ ਕੋਈ ਸਿਲਪਤੀ ਹੋ ਰਿਹਾ ਜੋ ਰਿਹਾ ਕੋਈ ਪ੍ਰੋਗਰਾਮ ਨਹੀਂ ਕੋਈ ਫੋਰਮਲ ਨਹੀਂ ਇਹ ਤੁਸੀਂ ਇਹੀ ਸਮਝੋ ਕਿ ਅਸੀਂ ਤੁਹਾਡੇ ਨਾਲ ਬੈਠੇ ਹਾਂ ਪਤਾ ਜਿਸ ਤਰ੍ਹਾਂ ਇਕੱਠੇ ਕੋਈ ਦੋਸਤ ਬੈਠੇ ਅਤੇ ਗੱਲਾਂ ਬਾਤਾਂ ਕਰ ਰਹੇ ਤਾਂ ਅੱਛੇ ਟਾਈਮ ਇਹ ਉੱਦਾਂ ਹੀ ਸ਼ੋਅ ਹੋ ਰਿਹਾ ਇਹ 'ਚ ਕੋਈ ਐਸੀ ਗੱਲਬਾਤ ਨਹੀਂ ਇੱਕ ਬ੍ਰੇਕ ਲੈਂਦੇ ਬ੍ਰੇਕ ਤੋਂ ਬਾਅਦ ਦੁਬਾਰਾ ਆਦਰ ਹੁੰਦੇ ਵੈਲਕਮ ਬੈਕ ਨਾਜ਼ਰੀਨ ਪ੍ਰੋਗਰਾਮ ਦੁਬਾਰਾ ਖੁਸ਼ ਆਮਦੀਦ ਮੈਂ ਸਜਾਦ ਜਾਨੀ ਤੁਸੀਂ ਦੇਖ ਰਹੇ ਸਿਟੀ 42 ਚੋਰੀ ਕਰਦਾ ਫੜਿਆ ਗਿਆ ਕਹਿੰਦੇ ਹੱਥ ਲਾ ਦਿਓ ਕਹਿੰਦੇ ਮੇਰਾ ਹੱਥ ਨਾਲ ਲਾਈ ਹੋਈ ਮੈਂ ਮੁੜ ਕੇ ਕਿਹਨੂੰ ਹੱਥ ਦਿਖਾਊਂਗਾ ਕਹਿੰਦੇ ਵੀ ਚੋਰੀ ਕੀਤੀ ਉਹ ਕਹਿੰਦੇ ਉਂਗਲ ਲਾ ਦਿਓ ਕਹਿੰਦਾ ਨਹੀਂ ਮੈਂ ਕੰਨ 'ਚ ਫਿਰ ਨਹੀਂ ਹੁੰਦੀ ਆਇਆ ਭਾਈ ਫੈਸਲ ਨੇ ਚੋਰੀ ਕੀਤੀ ਕਹਿੰਦਾ ਹੱਥ ਲਾ ਦਿਓ ਕਹਿੰਦਾ ਨਾ ਯਾਰ ਮੈਂ ਬਿਲਡ ਖੇਡਦੀ ਹੁੰਦੀ ਇਹਨੇ ਵੀ ਚੋਰੀ ਕੀਤੀ ਉਹ ਕਹਿੰਦੇ ਹੱਥ ਲਾ ਦਿਓ ਕਹਿੰਦਾ ਹੱਥ ਨਾਲ ਲਾਉਣਾ ਮੇਰੇ ਦਰਦ ਹੋਊਗੀ ਮੁਲਕ 'ਚ ਲਾਕਡਾਊਨ ਲੱਗਾ ਇੱਥੇ ਐਡਾ ਸਖਤ ਲਾਕਡਾਊਨ ਇਹਨੂੰ ਨਾ ਉਹਨਾਂ ਨੇ ਫੜ ਲਿਆ ਅਤੇ ਅਫਸਰ ਦੇ ਕੋਲ ਜਾ ਕੇ ਕਹਿੰਦਾ ਅਫਸਰ ਕਹਿੰਦਾ ਕਿੱਧਰ ਕਹਿੰਦਾ ਤੂੰ ਕਿੱਧਰ ਅਫਸਰ ਆ ਨਾਕਾ ਲਗਾ 8 ਗੱਡੀਆਂ ਪੁਲਿਸ ਦੀਆਂ ਤਾਂ ਨਾਕੇ 'ਤੇ ਰੋਕ ਗਏ ਤਾਂ ਲਾਕਡਾਊਨ 'ਚ ਫਿਰ ਰਿਹਾ ਕਹਿੰਦੇ ਅਫਸਰ ਨੇ ਵੱਜ ਗਿਆ ਇੱਧਰ ਹਾਂਜੀ ਜਨਾਬ ਟਿਕਟ ਤਾਂ ਲਵਾਓ ਜ਼ਰਾ ਜਾ ਰਿਹਾ ਸਪੀਡ 'ਚ ਤਾਂ ਵੱਡਾ ਪੁਲਿਸ ਵਾਲਾ ਖੜਾ ਪੂਰਾ ਪੰਜਾਬ ਦਾ ਕਹਿੰਦਾ ਓਏ ਇੱਧਰ ਆਓ ਕਹਿੰਦਾ ਆ ਰਿਹਾ
ਫਰੀਦ ਵੀ ਲੌਕਡਾਊਨ ਤੋਂ ਬਾਹਰ ਜਿਹੜਾ ਵੱਡੇ ਅਫਸਰਾਂ ਨੂੰ ਫੜ ਲਿਆ ਫੜ ਕਹਿੰਦਾ ਬਹਿ ਤੇ ਕਹਿੰਦਾ ਜੀ ਬੈਠਣ ਨੂੰ ਚੱਲੀ ਨਾਕੇ ਤੇ 15 ਪੁਲਿਸ ਵਾਲੇ ਖਲੋਤੇ ਤੇ ਉਹਨਾਂ ਨੂੰ ਜਾ ਕੇ ਕਹੀ ਜਾ ਕਹਿੰਦਾ ਲੌਕਡਾਊਨ ਆ ਤੁਸੀਂ ਇੱਥੇ ਇਕੱਠੇ ਖਲੋਤੇ ਇਹ ਗੱਲ ਸਹੀ ਹੈ ਨਹੀਂ ਬੋਲਦਾ ਜੀ ਹਾਂਜੀ ਲਾਕਡਾਊਨ ਕਾਰਡ ਨੀ ਛਪਾਏ ਆਪਣਾ ਮੋਬਾਈਲ ਅਕਾਊਂਟ ਸੈਂਡ ਕਰ ਰਿਹਾ ਇਸਲਾਮੀਆ ਚ ਭੇਜੋ ਨਹੀਂ ਨਹੀਂ ਕਾਰਡ ਦੇਣ ਜਾ ਰਿਹਾ ਬੰਦਾ ਤੇ ਕਾਰਡ ਦੇ ਉੱਤੇ ਲਿਖਿਆ ਸਾਰਾ ਕੁਛ ਲਿਖ ਕੇ ਥੱਲੇ ਲਿਖਿਆ ਬਰਾਤ ਇਤਨੇ ਵਜੇ ਮਹਿੰਦੀ ਇਤਨੇ ਵਜੇ ਰੁਖਸਤੀ ਇਤਨੇ ਵਜੇ ਹੋਗੀ ਲੇਕਿਨ ਲੌਕਡਾਊਨ ਕੀ ਵਜ੍ਹਾ ਸੇ ਸਿਰਫ ਘਰ ਵਾਲੇ ਹੀ ਹੋਣਗੇ ਲਿਹਾਜ਼ਾ ਆਪ ਨੇ ਜੋ ਉਸ ਲੜਕੇ ਕੇ ਹਾਂ ਕਾਰਡ ਭੇਜਿਆ ਇਸਕੋ ਸਲਾਮੀ ਲੌਕਡਾਊਨ ਚ ਸ਼ਾਦੀ ਰੱਖ ਲਈ ਤੇ ਸ਼ੇਰਵਾਨੀ ਨਹੀਂ ਸਵਾਈ ਕੁਕਰਨ ਵਾਲੀ ਵਰਦੀ ਪਾ ਕੇ ਜਾ ਰਿਹਾ ਥੱਲੇ ਲੌਕਡਾਊਨ ਦਾ ਤੇ ਇੱਕ ਸ਼ਰਤ ਤੇ ਬਰਾਤ ਜਾ ਸਕਦੀ ਹੈ 100 ਬੰਦੇ ਦੀ ਕਿ 4-4-5 ਫੁੱਟ ਦਾ ਫਾਸਲਾ ਹੋਵੇ ਕਰੋਨਾ ਲਈ ਤੇ ਬਰਾਤ 5.5-6 ਕਿਲੋਮੀਟਰ ਲੰਮੀ ਹੋਈ ਗਈ ਲਾਕਡਾਊਨ ਤੇ ਸੇਰਾ ਨਹੀਂ ਲਾਇਆ ਮੂੰਹ ਤੇ ਸਿਰ ਤੇ ਗਰੰਜ ਨੇ ਮਾਸਕ ਹੀ ਮਾਸਕ ਲਾਏ ਆ ਲਾਕਡਾਊਨ ਸ਼ਾਦੀ ਕਰਕੇ ਘਰ ਆਇਆ ਤੇਰੀ ਅੰਮੀ ਜੀ ਬੂਹੇ ਤੇ ਸੈਨੀਟਾਈਜ਼ਰ ਛਿੜਕ ਰਹੇ ਕਿਉਂਕਿ ਤੇਲ ਚੋਂ ਲਾਕਡਾਊਨ ਸੈਨੀਟਾਈਜ਼ਰ ਹੋ ਰਹੀ ਲਾਕਡਾਊਨ ਤੇ ਵਿਆਹ ਕਰਕੇ ਬੋਡੀ ਘਰ ਲਿਆਂਦੀ ਤੇ ਲੋਕੀ ਲੋਟਾ ਵਾਰਦੇ ਆ ਤੇ ਇਹਦੀ ਮਾਂ ਉਹ ਗੰਨ ਜੀ ਲੈ ਕੇ ਖਲੋਤੀ ਬੁਖਾਰ ਚੈੱਕ ਕਰਨ ਇਹਦੇ ਵਿਆਹ ਦੇ ਨਾਲ ਆ ਫਰੀਦ ਦਾ ਦਾ ਵਿਆਹ ਹੋਇਆ ਤੇ ਜਿੱਦਾਂ ਦੀ ਨੇ ਸ਼ੇਰਵਾਲੀ ਪਾਈ ਸੀ ਉਹਦੀ ਮੈਚਿੰਗ ਤਰ੍ਹਾਂ ਦਾ ਮਾਸਕ ਪਾਇਆ ਲਾਕਡਾਊਨ ਚ ਲੋਕੀ ਵਾਜ ਵਾਲੇ ਸਾਦੇ ਤੇ ਨੇ 11 ਬਾਈ ਬਾਹਰ ਖਲਾਰੀ 11 ਬਾਈ ਵਾਲੇ ਵੱਡੇ ਵਾਜੇ ਲੈ ਕੇ ਖੜੇ ਅੱਛਾ ਲਾਕਡਾਊਨ ਚ ਸ਼ਾਦੀ ਹੈ ਤੇ ਬਲੀਮੇ ਦੇ 1.5 ਕਿਲੋ ਗੋਸ਼ਤ ਪਕਾਇਆ ਕਿਉਂ ਸੱਦਿਆ ਕਿਸੇ ਨੇ ਨਹੀਂ ਨਹੀਂ WhatsApp ਗਰੁੱਪ ਬਣਾਏ ਨੇ ਬਰਾਤ ਦਾ ਉੱਤੇ ਲਿਖਿਆ ਬਰਾਤ ਗਰੁੱਪ ਅਸਲਾਮ ਵਾਲੇਕੁਮ ਜੀ ਨਾਦਰੀਨ ਆਪਣਾ ਮੇਰੇ ਨਾਲ ਇਮਰਾਨ ਨਜ਼ੀਰ ਸਾਹਿਬ ਮੁਸਲਿਮ ਲੀਗ ਨੂਨ ਦੇ ਜਿਹੜੇ ਬਹੁਤ ਅੱਛੇ ਆਪਣਾ ਕਾਰਕੁਨ ਔਰ ਲੀਡਰ ਔਰ ਸਾਰਾ ਕੁਛ ਜਿਹੜੇ ਨੇ ਮੌਜੂਦ ਨੇ ਔਰ ਇਹ ਕਹਿ ਰਹੇ ਨੇ ਕਿ ਇਮਰਾਨ ਖਾਨ ਸਾਹਿਬ ਦੀ ਵਜ੍ਹਾ ਤੋਂ ਕਰੋਨਾ ਆਇਆ ਇਮਰਾਨ ਖਾਨ ਸਾਹਿਬ ਨੇ ਜਾਣ ਬੁੱਝ ਕੇ ਕਰੋਨਾ ਲਿਆਂਦਾ ਸਰ ਇਹ ਦੱਸੋ ਵੀ ਇਮਰਾਨ ਖਾਨ ਸਾਹਿਬ ਨੇ ਕਰੋਨਾ ਕਿਉਂ ਲਿਆਂਦਾ ਔਰ ਬਾਕੀ ਜਿਹੜੀਆਂ ਕੀ ਸ਼ਿਕਾਇਤਾਂ ਨੇ ਦੇਖੋ ਮੇਰੇ ਭਾਈ ਗੱਲ ਇਹ ਹੈ ਕਿ ਇਮਰਾਨ ਖਾਨ ਵਜ਼ੀਰ ਆਜ਼ਮ ਬਣਿਆ ਅਤੇ ਕਰੋਨਾ ਆਇਆ ਨਾ ਇਹ ਤਾਂ ਇੱਕ ਹਕੀਕਤ ਨਾ ਸਾਰਿਆਂ ਨੂੰ ਪਤਾ ਅਗਰ ਇਮਰਾਨ ਖਾਨ ਹੋ ਸਕਦਾ ਵਜ਼ੀਰ ਆਜ਼ਮ ਨਾ ਬਣਦਾ ਅਤੇ ਨਾ ਕਰੋਨਾ ਆਉਂਦਾ ਪੂਰੀ ਦੁਨੀਆ ਦੇ ਉੱਪਰ ਇੱਕ ਜ਼ਵਾਲ ਆ ਗਿਆ ਇਸ ਬੰਦੇ ਦੀ ਵਜ੍ਹਾ ਤੋਂ ਔਰ ਤੁਸੀਂ ਦੇਖੋ ਕਿ ਉੱਤੋਂ ਨਾਕਾਮ ਬਿਲਕੁਲ ਕਰੋਨਾ ਵੱਲੋਂ ਜਿਹੜਾ ਬਿਲਕੁਲ ਕੋਈ ਨਾ ਇਹਦੀ ਗੱਲ ਮੰਨਣ ਦਿਆ ਬੰਦਾ ਨਾ ਕਿਸੇ ਕੋਈ ਲੌਕਡਾਊਨ ਨੂੰ ਤਸਲੀਮ ਕਰ ਰਿਹਾ ਅਸੀਂ ਦੇਖੋ ਮਾਸਕ ਵੰਡ ਰਹੇ ਹਾਂ ਅਸੀਂ ਜਨਾਬ ਦੇਖੋ ਆਪਣੇ ਜਿਗਰ ਦਾ ਲਖਤੇ ਜਿਗਰ ਜਿਹੜਾ ਸੀ ਅਸੀਂ ਕੱਟ ਕੱਟ ਕੇ ਸੈਨੀਟਾਈਜ਼ਰ ਦੀ ਸ਼ਕਲ ਦੇ ਅਸੀਂ ਵੰਡ ਰਹੇ ਹਾਂ ਸਾਡੇ ਵਰਗੀ ਹਕੂਮਤ ਦੁਨੀਆ ਦੇ ਨਾਲ ਕਿਸੇ ਨੇ ਕੀਤੀ ਨਾ ਕਰਨੀ ਹੈ ਅਸੀਂ ਉਹ ਵਾਹਦ ਹਕੂਮਤ ਵਾਲੇ ਬੰਦੇ ਹਾਂ ਜੀ ਜਿਨ੍ਹਾਂ ਨੇ ਮਤਲਬ ਪੁਲ ਬਣਾਏ ਸੜਕਾਂ ਬਣਾਈਆਂ ਉਹਨਾਂ ਨੇ ਭਾਵੇਂ ਕਰਜ਼ੇ ਚੁੱਕੇ ਲੇਕਿਨ ਬਣਾਏ ਫਿਰ ਵੀ ਤੂੰ ਤਾਂ ਭਾਈ ਕਰਜ਼ਾ ਵੀ ਚੁੱਕੀ ਜਾ ਰਿਹਾ ਅਤੇ ਬਣਾ ਵੀ ਨਹੀਂ ਰਿਹਾ ਉੱਪਰੋਂ ਸਾਡੀਆਂ ਪਹਿਲੀਆਂ ਬਣੇ ਜਿਹੜੇ ਤੂੰ ਰੋਕੀ ਜਾ ਰਿਹਾ ਲਿਆਦਾ ਇਹ ਫੇਲ ਆ ਇਹਨੂੰ ਲਾਓ ਜਲਦੀ ਔਰ ਸਾਨੂੰ ਲਿਆਓ ਅਸੀਂ ਫਿਰ ਮੁਲਕ ਨੂੰ ਆ ਠੀਕ ਕਰੀਏਗੇ ਠੀਕ ਹੈ ਬਹੁਤ ਅੱਛੇ ਜਨਾਬ ਲਓ ਜੀ ਨਾਦਰੀਨ ਗੱਲ ਇਹ ਜੀ ਕਿ ਆਪਾਂ ਖਵਾਜਾ ਸਾਹਿਬ ਨੇ ਕਹਿ ਦਿੱਤਾ ਕਿ ਇਮਰਾਨ ਖਾਨ ਸਾਹਿਬ ਸਾਡੇ ਲੋਕ ਬਿਲਕੁਲ ਫੇਲ ਨੇ ਬਿਲਕੁਲ ਔਰ ਤੁਸੀਂ ਸੁਣਿਆ ਕਿ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਬਿਲਕੁਲ ਨਾ ਗੱਲ ਕਰਨੀ ਹੁੰਦੀ ਹੈ ਨਾ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਔਰ ਤੁਸੀਂ ਸੁਣਿਆ ਕਿ ਇਹਨਾਂ ਨੇ ਕਿਹਾ ਕਿ ਇਮਰਾਨ ਖਾਨ ਅਗਰ ਨਾ ਹੁੰਦਾ ਤਾਂ ਅਸੀਂ ਮਤਲਬ ਇਸ ਟਾਈਮ ਕਰੋਨਾ ਵੜਨ ਹੀ ਨਹੀਂ ਸੀ ਦੇਣਾ ਔਰ ਤੁਸੀਂ ਸੁਣਿਆ ਕਿ ਇਹਨਾਂ ਨੇ ਕੀ ਕਿਹਾ ਜਦੋਂ ਤੁਸੀਂ ਸੁਣ ਲਿਆ ਤਾਂ ਫਿਰ ਮੈਂ ਕਾਹਤੋਂ ਦੱਸੀ ਜਾ ਰਿਹਾ ਅਸਲਾਮ ਵਾਲੇਕੁਮ ਨਾਦਰੀਨ ਆਜ ਆਵਾਮ ਸੇ ਪੁੱਛਦੇ ਹੈ ਕਿ ਈਦ ਕੈਸੀ ਗੁਜ਼ਰੀ ਹੈ ਮੇਰੀ ਤਾਂ ਨਾਦਰੀਨ ਛਿੱਕਾਂ ਆ ਕੇ ਨਜ਼ਲਾ ਜ਼ੁਕਾਮ ਮੈਨੂੰ ਹੋਇਆ ਮੈਂ ਤਾਂ ਪਹਿਲੇ ਡਰ ਗਈ ਮੈਂ ਕਿਹਾ ਪਤਾ ਨਹੀਂ ਮੈਂ ਕੁਛ ਕਰੋਨਾ ਹੋ ਗਿਆ ਮੈਨੂੰ ਤਾਂ ਲੇਕਿਨ ਉਸ ਤੋਂ ਬਾਅਦ ਫਿਰ ਮੈਂ ਜਦੋਂ ਟੈਸਟ ਆਪਣੇ ਕਰਾਏ ਤਾਂ ਕੁਛ ਵੀ ਨਹੀਂ ਸੀ ਵਿੱਚੋਂ ਨਿਕਲਿਆ ਲੋਕਾਂ ਨੂੰ ਪੁੱਛਾਂਗੇ ਕਿ ਈਦ ਉਹਨਾਂ ਨੇ ਕਿੱਦਾਂ ਗੁਜ਼ਾਰੀ ਈਦ 'ਤੇ ਕਿਸ ਤਰ੍ਹਾਂ ਸ਼ੋਪਿੰਗ ਕੀਤੀ ਕਿਸ ਤਰ੍ਹਾਂ ਮਾਸਕ ਲਏ ਕਿਸ ਤਰ੍ਹਾਂ ਕਰੋਨਾ ਨਾਲ ਵੀ ਮੁਕਾਬਲਾ ਕੀਤਾ ਅਤੇ ਕਿਸ ਤਰ੍ਹਾਂ ਇਸ ਤਰ੍ਹਾਂ ਪਿਆਰ ਮੈਂ ਤੁਮਨੇ ਦੇਖਾ ਸਲਮ ਕਿਸ ਤਰ੍ਹਾਂ ਐਸੇ ਲੋਕ ਬਦਲ ਜਾਤੇ ਹੈ ਜ਼ਿੰਦਗੀ ਮੈਂ ਔਰ ਕਿਸ ਤਰ੍ਹਾਂ ਲੋਕੋ ਨੇ ਜੋ ਹੈ ਵੋ ਈਦ ਕੀ ਖੁਸ਼ੀਆਂ ਜੋ ਹੈ ਖਰਾਬ ਹੀ ਕੀਤੀਆਂ ਹੋਣੀਆਂ ਮੇਰੇ ਹਿਸਾਬ ਦੇ ਨਾਲ ਕਿਉਂਕਿ ਚਾਚਾ ਜੀ ਇਹ ਦੱਸੋ ਵੀ ਈਦ ਕਿੱਦਾਂ ਗੁਜ਼ਰੀ ਤੁਹਾਡੀ ਔਰ ਕੀ ਤੁਸੀਂ ਈਦ 'ਤੇ ਕਿਹੜੇ ਕੱਪੜੇ ਪਾਏ ਔਰ ਈਦ 'ਤੇ ਕੀ ਕੀਤਾ ਈਦ 'ਤੇ ਮੈਂ ਸਿਰਫ ਬੇਟਾ ਖਾਰਿਸ਼ ਕੀਤੀ ਕੱਖ ਪੈਸਾ ਨਹੀਂ ਸੀ ਜੇਬਾਂ ਖਾਲੀਆਂ ਸੀ ਜਾ ਕੇ ਇਮਰਾਨ ਖਾਨ ਨੂੰ ਪੁੱਛ
मैनू की पूछ आई अपने वजीर आजम ने पूछ भी की दिता सानू दिता की है जरा ईद असी कुछ पा के या असी कोई ईद मनानी सी ताई तेरी मेरे न लड़ी अज 6 महीने हो गए रुस के मापिया लगई 3 वारी उन्हों मैं लैन गया तो 6 वारी उन्हें अगों मैनू ना की है मैं फिर अपना एंड हथा घर के घर बह गया स्टोरी मेरी जरा लम्मी है मेरी धी टाइम कट गई हाय नादरीन देखो दुनिया में कितना काम है मेरा काम कितना काम है लोगों का काम देखा तो मैं अपना काम भूल गई नादरीन ईद मेरी भी इदा ही लंघी है बस लेकिन यह एक अजीब जी फजा मुल्क के उपर ना करोना ने अपना हालात ने फेर दी हुई है लेकिन मैं एंकरी बिल्कुल नहीं छटनी जी जी अस्सलाम वालेकुम जी नादरीन मुर्गी का रेट जो बहुत ज़्यादा हो गया हुकूमत की तरफों लाना है कि मुर्गी अपना 200 रुपये 260 रुपये किलो बेचो लेकिन मुर्गियों वाले 350-350 रुपये किलो बेच रहे हैं बेड़ा गर्क कर दिता साढ़े मुल्क का पता नहीं किन्ने साढ़े नाल एक मौजूद ने सर जे कि मुर्गियों की लई बेची करते हैं मतलब चलिया मुर्गियां भी बेचते हैं नवीं भी सैकेंड हैंड मुर्गियां भी इन्हों पुछते हैं कि मुर्गियों का की हिसाब है की रेट होना चाहिए और ये दसो भी रेट है की और क्यों वध बेच रहे हैं और तुसी जनाब ये दसो भी मतलब कदों की ब्रोकरी कर रहे जे तुसी मुर्गियां दी मुर्गियां सप्लाई भी करते जे तुसी जी हाँ जी हाँ जी रुक जो जनाब गल है जी कि मैं मुर्गियां लेना बेचदा अपना मैनू मतलब की उन्होंने कहें जिन्होंने कहें ब्रोकरी करदा जी मैं मुर्गियां दी चलियां मुर्गियां भी मैं लै लैना अगर मुर्गियां खराब होन मतलब बंद होन उन्हां ते मैं देख लेना जे ते ठीक होने वाली हो ठीक करके बेच लेना नहीं तो मैं कबाड़ च बेच देना जींदियां मुर्गियां मैं इन्हां नूं बेच देना जनाब बाकी रेट जिहड़ा जी वह वधी जाणा क्योंकि इस कौम ने ब्रैलर खाणों हटना नहीं ये मैं दस दिया भी ब्रैलर खा खा के ये कौम आप ब्रैलर होई पई जिहड़ा पुलाओ जिहड़ी बिरयानी चिकन की इस मुर्गी ना मतलब कि जिहड़ी है ब्रैलर दे नाल पकदी ओह किते भी नहीं पकदी बाकी भाजी हुकूमत ने क्या अगर कह दिता कि ठीक है जी बाकी है कि सियाने ने सही किया कि उम्र ना जाने दराजे महफिल मैं क्या जानू मुर्गी है धंधा बहुत सोहनी गल है जनाब क्या तुहाडे शेर की क्या बात नादरीन लो जी ये नाल ही मुर्गियों का फेक पौना जो खत्म हो गया चलते अगले हफ्ते अपना अगली बारी फिर मुलाकात होएगी जी।